के ना बोले आकार जान नहीं होनी देर तक कोई बंदा मोमन हो ही नहीं सकता, ईमान वाला नहीं हो सकता। अल्लाह को अकबर मोमन होवे जिदी अकीदा हाथ भी किसी नु तकलीफ ना देवे और जिदी जबान भी किसी नु तकलीफ ना देवे। या ए माशाल्लाह चौधरी साहब ते कब्र जान अजे मेरे हाथ दे नु लगे नहीं। चौधरी जी तुसी ईमान दा बेड़ा धो दित्ता है, ईमान का नाम दे पल्ले जिदा हाथ भी मुसलमान नु तकलीफ देवे जिदी जबान भी मुसलमान नु तकलीफ देवे। अल्लाह अकबर मगर दुनियादारा दिया गल्लां ने मैं कुर्बान जावां मेरे नबी दे मुबारक हाथ जिन्हों लग जाते ने अल्लाह रंग ला देंदे ने मेरे नबी दे हाथ लग जाण अल्लाह ताला हजरत कर देंगे ने। तुसी कहना जी ये कितने लिखे है मेरे वीर जी ऐ जिहड़ा फकीर तेरे सामने बैठा है अल्लाह की तौफीक और रहमत दे नाल मैं उस जमात नाल ताल्लुक रखना मैं उस मसलक नाल ताल्लुक रखना इत्थे तेनू गल मिलेगी अल्लाह दे कुरान भी मिलेगी इत्थे गल मिलेगी पाक नबी दे सोने फरमान दी गल मिलेगी। ऐ सुनिया जिहड़ा कुरान दी दलील देवा मेरे नबी दे अग लगे जिन्हां नूं अल्लाह ने रंग लाए अल्लाह ने जन्नत दे मेहमान बनाए। तवज्जो करिया जे गौर करिया जे मशहूर जमाना वाकया तुहाडे सामने वे नबी पाक अलैहि सलातो सलाम ना एंज रखत दे नीचे बैठे ने बैतरी सुहाम दा मौका मेरे पैगंबर फरमांदे ने सहाबा मैनू पता लगे है मुशरिकी ने मक्का मेरे उस महान नु शहीद कर दिता है। आओ मेरे आम ते बैत करो मेरे नाल वादा करो मेरे हाथ ते हाथ रखो ओनी देर तक वापस नहीं जावांगे إذ يبايعونك تحت الشجرة فعلم ما في قلوبهم فأنزل السكينة عليهم وأصابهم فتحا قريبا सकीनत नाज़िल फरमा दी है बहुत बड़ी फतह का किनार कर दिया जाएगा। की समझ जाए हाथ मेरे नबी दे लग जान कोई बंदा इमाम की हालत अंदर मेरे नबी दी आंद नड़ा थपना जनाब टच कर लवे अल्लाह उन्हों जन्नत का सर्टिफिकेट देंदे ने अल्लाह उन्दे ते सकीनत नाज़िल करदे ने अल्लाह उन्हों फतह का वादा दे देंगे ने। इतना मुबारक हाथ मेरे पैगंबर का इतना बाबरकत हाथ मेरे पैगंबर का अल्लाह को अकबर। जानते हो मेरे नबी का हाथ कितना खूबसूरत है मेरे नबी का हाथ कितना खुशबूदार और प्यारा है। हदीस पाक के जानदा है हजरत अनस बिन मालिक रजी अल्लाह तआला बयान कर देने एक दिन मैं नबी पाक अलैहि सलाम को बुलाया ते मैं आके सलाम कीता अस्सलामु अलैकुम नबी पाक अलैहि सलाम नो अस्सलामु अलैकुम या रसूलुल्लाह सल्लल्लाहु अलैहि वसल्लम सोहणियो सलाम होवे सलाम भी होवे ते मेरे पैगंबर हजरत अनस रजी अल्लाह तआला फरमांदे ने नबी पाक अलैहि सलातो सलाम ने अपना हाथ अगे बढ़ाया मैं भी अपना हाथ अगे बढ़ाया ते मेरे पैगंबर ने मेरे नाल मुसाफा कीता हाथ नाल हाथ मिलाया ऐसे कदरस लेके जा मैं अक्सर गया करना लाहौरिया तकरीरां सुनिया गरीब बंदे नाल सलाम लेना ही गवारा नहीं करदे माड़े बंदे दे सलाम दा जवाब देना गवारा नहीं करदे। ना वीर जी अपना अखलाक अच्छा बना अपना व्यार अच्छा बना अपना वतीरा सोहना बना ले ऐ वेख मेरा नबी नबियां दा इमाम है ते सलाम लैण वाला बुलाण वाला एक बच्चा मेरे नबी दा गुलाम आया कहिंदा अस्सलामु अलैकुम अल्लाहु अकबर ते मेरे नबी हाथ नाल हाथ में मिलांदे ने। असीं ते गरीब दे सलाम दा जवाब देना ही पसंद नहीं करदे अमीर दे कुत्ते नूं भी सलाम है गरीब दे बाबे नूं भी सलाम कोई नहीं। ना वीर जी अफशु सलाम सलाम नूं आम करो एक दूजे नूं सलाम बुलाना है जिन्हों जानना है उन्हों भी सलाम बुला जिन्हों नहीं
ਜਾਣਦਾ ਉਹਨੂੰ ਵੀ ਸਲਾਮ ਬੁਲਾ ਆਪਣੇ ਨੂੰ ਵੀ ਸਲਾਮ ਬੁਲਾਣਾ ਹੈ ਬੇਗਾਨੇ ਨੂੰ ਵੀ ਸਲਾਮ ਬੁਲਾਣਾ ਹੈ ਗੋਰੇ ਨੂੰ ਵੀ ਸਲਾਮ ਬੁਲਾਣਾ ਹੈ ਕਾਲੇ ਨੂੰ ਵੀ ਸਲਾਮ ਬੁਲਾਣਾ ਹੈ ਆਲਾ ਨੂੰ ਵੀ ਸਲਾਮ ਬੁਲਾਣਾ ਹੈ ਅਦਨਾ ਨੂੰ ਵੀ ਸਲਾਮ ਬੁਲਾਣਾ ਹੈ ਕੋਠੀ ਵਾਲੇ ਨੂੰ ਵੀ ਸਲਾਮ ਬੁਲਾਣਾ ਹੈ ਚੌਪੜੀ ਵਾਲੇ ਨੂੰ ਵੀ ਸਲਾਮ सलाम नुआम करो हजरत ने अनस रजी अल्लाह तआला फरमांदे मैं सलाम दिया नबी पाक नाल ए अल्लाह दे नबी ने कोई नखरा नहीं कोई तकब्बर नहीं कोई गुरु मैं जहाना दा सरदार एक बड़ा तालिब इल्म नहीं नहीं नबी पाक अलैहि सलाम ने ऐजा तपड़ा अगे बढ़ाया हजरत ने अनस रजी अल्लाह तआला फरमांदे मैं हुजूर नाल मुसाफा कीता अल्लाह दे नबी दे आदर नाल मिलाया ते मैं हैरान हो गया इतना नरम मुलायम मेरे पैगंबर दा मैं अपनी जिंदगी अंदर इतना रेशम भी नरम नहीं देखा इतना नरम एडा सोना मेरे पैगंबर दा ते अगर लाहौरी हो तुसी तवज्जो करो ना ते मैं तेरे अनस रजी अल्लाह तआला दे जज्बात दी अक्कासी करा फरमा रहे होने ने फरमांदे होने जज्बात होने ऐसा ना कोई फुल्लां दा चमन वेखिया जिवें अब्दुल्ला दा मैं चन वेखिया ऐसा ना कोई फुल्लां दा चमन वेखिया जिवें अब्दुल्ला दा मैं चन वेखिया रेशम मुलायम लोगो सोने दियां तलियां करण मुकाबला ना फुल कलियां करण मुकाबला ना फुल कलियां ऐसी कोई मलाई ना मखन वेखिया ਕਿਵੇਂ ਅਬਦੁੱਲਾ ਦਾ ਮੈਂ ਚੰਨ ਵੇਖਿਆ ਕਿਵੇਂ ਅਬਦੁੱਲਾ ਦਾ ਮੈਂ ਚੰਨ ਵੇਖਿਆ ਵੱਤ ਕਸਤੂਰੀ ਨਾਲੋ ਕਤਰੇ ਪਸੀਨੇ ਨੇ ਮਹਿਕ ਬਾਜ਼ਾਰ ਜਾਂਦੇ ਮੱਕੇ ਤੇ ਮਦੀਨੇ ਦੇ ਮਹਿਕ ਬਾਜ਼ਾਰ ਜਾਂਦੇ ਮੱਕੇ ਤੇ ਮਦੀਨੇ ਦੇ ਮਹਿਕ ਦਾ ਨਬੀ ਦਾ ਗੁਲਬਦਰ ਵੇਖਿਆ ਜਿਵੇਂ ਅਬਦੁੱਲਾ ਦਾ ਮੈਂ ਚੰਨ ਵੇਖਿਆ ਅੱਲਾਹ ਅਕਬਰ ਨੇ ਪੈਗੰਬਰ ਦੇ ਆਪ ਇਤਨੇ ਖੂਬਸੂਰਤ ਇਤਨੇ ਖੁਸ਼ਬੂਦਾਰ ਔਰ ਮੇਰੇ ਪੈਗੰਬਰ ਦੇ ਇਤਨੇ ਬਾਬਰਕਤ ਦਾ ਨੇ ਹੁਣ ਤਵੱਜੋ ਕਰਿਆ ਜੇ ਗੌਰ ਕਰਿਆ ਜੇ ਇਤਨੇ ਬਾਬਰਕਤ ਦਾ ਇੱਕ ਸਫ਼ਰ ਅੰਦਰ ਜਾ ਰਹੇ ਹਾਂ ਨਬੀ ਪਾਕ ਅਲੈਹਿਸ ਸਲਾਮ ਕਹਿਣ ਲੱਗੇ ਸਹਾਬਾ ਮੈਨੂੰ ਪਿਆਸ ਲੱਗੀ ਏ ਅਗਰ ਕਿਸੇ ਕੋਲ ਪਾਣੀ ਏ ਮੈਨੂੰ ਜ਼ਰਾ ਪਾਣੀ ਪਿਲਾ ਛੱਡੋ ਹੁਣ ਸਹਾਬਾ ਵੇਖਣ ਲੱਗੇ ਆਪਣੇ ਆਪਣੇ ਮਸ਼ਕੀਦੇ ਅੱਲਾ ਦੀ ਕੁਦਰਤ ਕਿਸੇ ਸਹਾਬੀ ਕੋਲ ਪਾਣੀ ਮੌਜੂਦ ਕੋਈ ਨਹੀਂ ਮਸ਼ਕੀਦੇ ਖੁਸ਼ਕ ਹੋਏ ਪੈ ਖਾਲੀ ਹੋਏ ਪੈ ਪਾਣੀ ਖਤਮ ਹੋ ਗਿਆ ਸੋਹਣਿਆ ਪਾਣੀ ਦੇ ਖਤਮ ਹੋ ਗਿਆ ਏ ਤੇ ਮੇਰੇ ਪੈਗੰਬਰ ਫਰਮਾਉਂਦੇ ਯਾਰ ਮੈਨੂੰ ਤੇ ਪਿਆਸ ਹੀ ਬੜੀ ਲੱਗੀ ਏ ਮੈਨੂੰ ਜਲਦੀ ਪਾਣੀ ਪਿਲਾਉਣਾ ਸਹਾਬਾ ਪਾਣੀ ਦੀ ਤਲਾਸ਼ ਅੰਦਰ ਨਿਕਲੇ ਹਜ਼ਰਤ ਬਰਾਰ ਦੀ ਅੰਦਰ ਫਰਮਾਉਂਦੇ ਕਰੀਬ ਇੱਕ ਪਾਣੀ ਵਾਲਾ ਕੂਆਂ ਨਜ਼ਰ ਆਇਆ ਬੜਾ ਗਹਿਰਾ ਕੂਆਂ ਹੈ ਬੜਾ ਵੱਡਾ ਕੂਆਂ ਹੈ ਅੱਲਾ ਅਕਬਰ ਖੁਸ਼ਕ ਹੋਇਆ ਪਿਆ ਹੈ ਪਰ ਸੂਰਜ ਦੀ ਲਾਈਟ ਵੱਜੀ ਨਾ ਕੂਏ ਦੇ ਅੰਦਰ ਤੇ ਸਾਨੂੰ ਜਨਾਬ ਕੋਈ ਚੀਜ਼ ਚਮਕਦੀ ਨਜ਼ਰ ਆਈ ਅਸੀਂ ਅੰਦਾਜ਼ਾ ਲਾਇਆ ਇਹਦੇ ਅੰਦਰ ਪਾਣੀ ਚਮਕਦਾ ਪਿਆ ਹੈ ਇਹਦਾ ਮਤਲਬ ਇਹ ਦੀ ਟਾਈਮ ਦਾ ਥੋੜਾ ਬੰਦਾ ਪਾਣੀ ਮੌਜੂਦ ਹੈ ਇਹਨੇ ਤੇ ਲੱਭ ਜਾਏਗਾ ਕਿ ਅੱਲਾ ਦੇ ਨਬੀ ਸੈਰ ਹੋ ਜਾਵਣ ਨਬੀ ਪਾਕ ਅਲੈਹਿ ਸਲਾਮ ਤੋਂ ਸਲਾਮ ਪਾਣੀ ਪੀ ਕੇ ਪਿਆਸ ਬੁਝਾ ਲੈਣ ਅਸੀਂ ਦੱਸਿਆ ਸੋਹਣਿਓ ਇਹ ਕਰੀਬ ਕੂਆਂ ਮੌਜੂਦ ਹੈ ਗਹਿਰਾ ਕੂਆਂ ਹੈ ਉਹਦੇ ਅੰਦਰ ਉਤਰਨਾ ਪੈਣਾ ਤੇ ਪਾਣੀ ਕੁਛ ਨਾ ਕੁਛ ਨਿਕਲ ਆਏਗਾ ਮੇਰੇ ਪੈਗੰਬਰ ਫਰਮਾਉਂਦੇ ਨੇ ਹਾਂ ਮੇਰੇ ਸਹਾਬਾ ਜਾਓ ਕੂਏ ਅੰਦਰ ਦਾਖਲ ਹੋਵੋ ਪਾਣੀ ਲੈ ਕੇ ਆਓ ਹਜ਼ਰਤ ਮੁਹਤਰਮ ਫਿਰ ਇੱਕ ਤਰਸ ਦੇਵਾਂ ਫਿਰ ਇੱਕ ਸਬਕ ਦੇਵਾਂ ਇਸ ਹਦੀਸ ਵਿੱਚੋਂ ਪੀਰ ਜੀ ਕੀ ਸਬਕ ਮਿਲਿਆ ਮੇਰੇ ਪੈਗੰਬਰ ਨੂੰ ਪਿਆਸ ਲੱਗੀ ਆਪਨੇ ਫਰਮਾਇਆ ਮੈਨੂੰ ਪਾਣੀ ਚਾਹੀਦਾ ਕੀ ਸਮਝ ਆਈ ਬੰਦੇ ਨੂੰ ਪਿਆਸ ਲੱਗੀ ਹੋਵੇ ਬੰਦੇ ਨੂੰ ਭੁੱਖ ਲੱਗੀ ਹੋਵੇ ਤੇ ਬੰਦਾ ਕਹਿ ਸਕਦਾ ਭਾਈ ਜਾਨ ਮੈਨੂੰ ਖਾਣਾ ਖਿਲਾ ਦਿਓ ਮੈਨੂੰ ਪਾਣੀ ਪਿਲਾ ਦਿਓ ਇਹਦੇ ਕੋਈ ਹਰਜ ਵਾਲੀ ਬਾਤ ਨਹੀਂ ਹੈ ਅੱਲਾ ਦੇ ਨਬੀ ਨੂੰ ਪਿਆਸ ਲੱਗੀ ਆਪਨੇ ਫਰਮਾਇਆ ਵੀ ਪਾਣੀ ਪਿਆਓ ਸਾਡੇ ਮਾਸ਼ਾਅੱਲਾ ਫਿਰ ਸਟੇਟਸ ਵਾਲਾ ਮਸਲਾ ਹੁੰਦਾ ਹੈ
ਸਾਨੂੰ ਲੋਕ ਬਾਰ ਦਫ਼ਾ ਕਹਿੰਦੇ ਨੇ ਵੀ ਆਓ ਤੈਨੂੰ ਖਾਣਾ ਖਿਲਾਈਏ, ਅਸੀਂ ਅੱਗੋਂ ਕਹਿੰਦੇ ਨਹੀਂ ਜੀ ਅਸੀਂ ਤਾਂ ਖਾਂਦੇ ਹੀ ਨਹੀਂ, ਵੀ ਅਗਲਾ ਭੁੱਖਾ ਰਹਿੰਦਾ ਜਿਹੜਾ ਤੈਨੂੰ ਵੀ ਕਹਿ ਰਿਹਾ ਖਾ ਲੈ, ਆਓ ਜੀ ਤੁਹਾਨੂੰ ਖਾਣਾ ਖਾਣਾ ਨਹੀਂ ਜੀ ਅਸੀਂ ਹੁਣੇ ਹੀ ਖਾ ਗਏ, ਭੁੱਖ ਲੱਗੀ ਹੁੰਦੀ ਹੈ ਭੁੱਖ ਲੱਗੀ ਹੈ ਨਹੀਂ ਮੈਂ ਹੁਣੇ ਖਾ ਗਿਆ, ਭਾਈ ਜਾਨ ਕਬੀਰਾ ਗੁਨਾਹ ਹੈ, ਕਬੀਰਾ ਗੁਨਾਹ ਇਹ ਕਬੀਰਾ ਗੁਨਾਹ ਹੈ। ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਭੁੱਖ ਤੇ ਝੂਠ ਨੂੰ ਜਮਾ ਨਾ ਕਰਿਆ ਕਰੋ, ਭੁੱਖ ਵੀ ਲੱਗੀ ਹੈ ਜ਼ਿਆਦਾ ਮੈਂ ਹੁਣੇ ਖਾ ਗਿਆ, ਵੀ ਤੈਨੂੰ ਨੇ ਦਾਵਤ ਦਿੱਤੀ ਹੈ ਤੂੰ ਕਬੂਲ ਕਰ ਜਿੰਨੀ ਹੈ ਤੇ ਤੇਰੀ ਹਜ਼ਰਤ ਨੇ ਖਾ ਲੈ, ਇਹ ਕੋਈ ਐਬ ਵਾਲੀ ਗੱਲ ਨਹੀਂ, ਭੁੱਖ ਤੈਨੂੰ ਲੱਗੀ ਹੈ ਤੇ ਕੋਈ ਉਹ ਕਵੇਗਾ ਜੀ ਘਰੋਂ ਭੁੱਖਾ ਹੀ ਆ ਗਿਆ, ਇਹਦੇ ਚ ਕਿਹੜੀ ਗੱਲ, ਭੁੱਖ ਤੇ ਉਹਨੂੰ ਵੀ ਲੱਗੀ ਹੈ ਜਿਹੜਾ ਤੈਨੂੰ ਕਹਿ ਰਿਹਾ, ਉਹਨੂੰ ਵੀ ਭੁੱਖ ਲੱਗਦੀ ਹੈ, ਕੋਈ ਐਬ ਵਾਲੀ ਬਾਤ ਨਹੀਂ, ਦਾਵਤ ਦੇ ਤੂੰ ਦਾਵਤ ਨੂੰ ਕਬੂਲ ਕਰ, ਵਕਤ ਨਹੀਂ ਹੈ, ਕੋਈ ਮਸਲਾ ਹੈ, ਕੋਈ ਅੱਗੇ ਜਾਣਾ ਕੋਈ ਮਾਮਲਾ ਹੈ, ਫਿਰ ਬੰਦਾ ਕਵੇ ਯਾਰ ਇਰਾਦਾ ਤੇ ਹੈ ਮੇਰੇ ਫਿਰ ਕਦੀ ਇਨਸ਼ਾਅੱਲਾ, ਜੇਕਰ ਭੁੱਖ ਵੀ ਲੱਗੀ ਹੈ ਟਾਈਮ ਵੀ ਹੈ ਤੇ ਆਦਾ ਨਹੀਂ ਨਹੀਂ ਜੀ ਮੈਂ ਹੁਣੇ ਹੀ ਖਾ ਗਿਆ, ਇੱਕ ਵੀਰਾ ਗੁਨਾਹ ਹੈ। ਲਿਆਦਾ ਮੇਰੇ ਮੁਸਲਮਾਨ ਭਾਈਓ ਇੱਕ ਕੰਮ ਨੇ, ਸਾਨੂੰ ਹੁਣ ਭੁੱਖ ਲੱਗੀ ਸੀ ਤੇ ਅਬਦੁਲ ਅਜ਼ੀਮ ਰਬਾਨੀ ਸਾਹਿਬ ਦੇ ਨਾਲ ਹੈ, ਇਹਨਾਂ ਨੇ ਫੋਨ ਕੀਤਾ ਹਾਜੀ ਖਾਲਸ ਸਾਹਿਬ ਨੂੰ ਵੀ ਪਹਿਲੇ ਹਾਜੀ ਸਾਹਿਬ ਕਹਿਣਗੇ ਪਹਿਲੇ ਮਸਜਿਦ ਜਾਣਾ ਤੇ ਖਾਣਾ ਖਾਣਾ, ਮੈਂ ਪਹਿਲੇ ਬੈਠੋ ਸੀ ਭੁੱਖ ਲੱਗੀ ਹੈ ਇਹਦੇ ਕਿਹੜੀ ਗੱਲ, ਤੇ ਹਾਜੀ ਸਾਹਿਬ ਨੂੰ ਤਾਂ ਜਗਾ ਤੇ ਉਹਨਾਂ ਬੜਾ ਸੋਹਣਾ ਖਾਣਾ ਬਣਾਇਆ ਸਰ, ਅੱਲਾ ਦੇ ਦਾਇ ਖੈਰ ਅੱਲਾ ਫਰਮਾਏ, ਅੱਲਾਹੁ ਅਕਬਰ, ਸਮਝ ਆਈ ਇਸ ਮਸਲੇ ਦੀ, ਭੁੱਖ ਲੱਗੀ ਹੋਵੇ ਪਿਆਸ ਲੱਗੀ ਹੋਵੇ ਖਾਣਾ ਮੰਗ ਲੈਣ ਅੰਦਰ ਖਾ ਲੈਣ ਪਾਣੀ ਪੀ ਲੈਣ ਕੋਈ ਹਰਜ ਨਹੀਂ, ਨਬੀ ਪਾਕ ਨੇ ਫਰਮਾਇਆ ਪਾਣੀ ਚਾਹੀਦਾ ਹੈ, ਹੁਣ 6 ਸਾਹਬਾ ਇਸ ਭੂਮੀ ਅੰਦਰ ਉਤਰੇ, 6 ਸਾਹਬਾ ਅੱਲਾਹੁ ਅਕਬਰ ਉਹਨਾਂ ਕਿਆ ਫੀ ਗਹਿਰਾ ਕੂਆਂ ਸੀ, 6 ਸਾਹਬਾ ਉਤਰੇ ਨਾ, ਹਜ਼ਰਤ ਜਬਰਾ ਫਰਮਾਉਂਦੇ ਨੇ ਅਸੀਂ ਬੰਦ ਨੇ ਪਾਣੀ, ਮੇਰੇ ਨਬੀ ਨੇ ਆਪਣਾ ਇਕਾਤ ਉਸ ਬੰਦ ਪਾਣੀ ਵਾਪਸ ਕੂਵੇ ਦੇ ਅੰਦਰ, ਹਜ਼ਰਤ ਦੇ ਬਰਾ ਰਜ਼ੀ ਅੱਲਾਹ ਅੰਦਰ ਫਰਮਾਉਂਦੇ ਮੈਂ ਹੈਰਾਨ ਹੋ ਗਿਆ, ਮੈਂ ਤਾਜਬ ਅੰਦਰ ਆ ਗਿਆ, ਇਹ ਕੀ ਹੋਇਆ, ਅੱਲਾਹ ਦੇ ਨਬੀ ਨੂੰ ਤੇ ਪਿਆਸ ਬੜੀ ਲੱਗੀ ਸੀ, ਲੱਗਦਾ ਨਬੀ ਪਾਕ ਨੂੰ ਪਾਣੀ ਪਸੰਦ ਨਹੀਂ ਆਇਆ, ਨਬੀ ਪਾਕ ਨੇ ਪੀਤਾ ਕੋਈ ਨਹੀਂ, ਇੰਨੀ ਗੱਲ ਹੋਈ, ਅੱਲਾਹੁ ਅਕਬਰ, ਅਜ਼ਾਬ ਦੇ ਮੁਅੱਤਲ ਤਵੱਜੋ ਕਰਿਆ ਜੇ, ਗੌਰ ਕਰਿਆ ਜੇ, ਮੇਰੇ ਪੈਗੰਬਰ ਫਰਮਾਉਂਦੇ ਨੇ ਪਾਣੀ ਵਾਪਸ ਛੱਡ ਦਿਓ, ਸਾਹਬਾ ਤਾਜਬ ਅੰਦਰ ਨੇ ਪਤਾ ਹੈ ਜਾਣਦੇ ਹੋ ਨਹਾਰੀ ਹੋ, ਮੇਰੇ ਪੈਗੰਬਰ ਨੇ ਪਾਣੀ ਕਿਉਂ ਨਹੀਂ ਪੀਤਾ, ਪਿਆਸ ਤੇ ਮੇਰੇ ਨਬੀ ਨੂੰ ਲੱਗੀ ਹੋਈ ਹੈ, ਪਰ ਮੇਰਾ ਨਬੀ ਦੁਨੀਆ ਦਾ ਅਮੀਰ ਤੇ ਨਹੀਂ, ਜਿਹੜਾ ਬੇਜੀ ਵਾਲੇ ਕਮਰੇ ਚ ਪਵੇ ਤੇ ਆਪਣੇ ਮੁਕਤਦੀਆਂ ਨੂੰ ਆਪਣੇ ਮੁਰੀਦਾਂ ਨੂੰ ਧੁੱਪੇ ਬਿਠਾਏ, ਮੇਰਾ ਪੀਰ ਉਹ ਪੀਰ ਤੇ ਨਹੀਂ ਜਿਹੜਾ ਬਲੰਦ ਤੇ ਚੜ ਕੇ ਪਵੇ ਤੇ ਚਿੱਟੀ ਦਾੜੀ ਵਾਲੇ ਬਾਬਿਆਂ ਨੂੰ ਆਪਣੇ ਪੈਰਾਂ ਚ ਬਿਠਾ ਲਵੇ, ਮੇਰਾ ਪੀਰ ਉਹ ਪੀਰ ਤੇ ਨਹੀਂ ਜਿਹੜਾ ਮੰਦਰ ਵੜ ਕੇ ਚੰਗਾ ਖਾਵੇ ਤੇ ਮੁਕਤਦੀ ਦੇ ਜਨਾਬ ਮੁਰੀਦ ਭੁੱਖੇ ਰਹਿ ਜਾਵਣ, ਨਹੀਂ ਨਹੀਂ ਮੇਰਾ ਪੀਰ ਕੈਸਾ ਹੈ, ਮੇਰੇ ਪਾਕ ਨਬੀ ਪਾਣੀ ਵਾਪਸ ਕਰ ਦਿੰਦਾ ਕਿਉਂ, ਮੇਰੇ ਨਬੀ ਫਰਮਾਇਆ ਮੈਨੂੰ ਪਿਆਸ ਲੱਗੀ ਹੈ, ਮੇਰੇ ਅਬੂ ਬਕਰ ਨੂੰ ਵੀ ਲੱਗੀ ਹੋਏਗੀ, ਮੇਰੇ ਉਮਰ ਨੂੰ ਵੀ ਲੱਗੀ ਹੋਏਗੀ, ਮੇਰੇ ਮੁਰੀਦ ਪਿਆਸੇ ਨੇ, ਅੱਲਾਹੁ ਅਕਬਰ, ਸਾਡੀਆਂ ਸਵਾਰੀਆਂ ਪਿਆਸੀਆਂ, ਪਰ ਆਪ ਵਾਪਸ ਸਿੱਟ ਤੇ ਪਾਣੀ ਕੂਵੇ ਅੰਦਰ, ਅੱਲਾਹੁ ਅਕਬਰ, ਪਾਣੀ ਵਾਪਸ ਸਿੱਟਿਆ ਨਾ ਕੂਵੇ ਅੰਦਰ, ਹਜ਼ਰਤ ਦੇ ਬਰਾ ਰਜ਼ੀ ਅੱਲਾਹ ਅੰਦਰ ਫਰਮਾਉਂਦੇ ਅਸੀਂ ਹੈਰਾਨ ਹੋ ਗਏ, ਜਦੋਂ ਪਾਣੀ ਡਿੱਗਿਆ ਨਾ ਕੂਵੇ ਦੀ ਜ਼ਮੀਨ ਤੇ, ਤੇ ਅਸੀਂ ਵੇਖਿਆ ਉਹ ਪਾਣੀ ਵੀ ਚੁੱਜਰਾ ਪਾਣੀ ਦਾ ਚਸ਼ਮਾ ਉਹ ਜ਼ਮੀਨ ਵਿੱਚੋਂ ਬਣਨ ਲੱਗ ਗਿਆ, ਪਾਣੀ ਬਾਹਰ ਆਉਣ ਲੱਗ ਗਿਆ, ਅਸੀਂ ਘਬਰਾ ਗਏ, ਅਸੀਂ ਜਲਦੀ ਨਾਲ ਉੱਤੇ ਆਉਣ ਲੱਗ ਪਏ, ਡਰ ਲੱਗਣ ਲੱਗ ਗਿਆ ਕਿਤੇ ਅਸੀਂ ਇਸ ਪਾਣੀ ਦੇ ਵਿੱਚ ਹੀ ਨਾ ਰਹਿ ਜਾਈਏ, ਜਲਦੀ ਜਲਦੀ ਬਾਹਰ ਆਏ, ਵੇਖਦਿਆਂ ਵੇਖਦਿਆਂ ਇਹ ਕੂਵਾਂ ਪਾਣੀ ਨਾਲ ਸ਼ਰਾਬੂਰ ਹੋ ਗਿਆ, ਇਹ ਕਰਕੇ ਭਰ ਗਿਆ ਜਨਾਬ ਉਹਦੀ ਤਹਿ ਤੱਕ ਪਾਣੀ ਆ ਗਿਆ, ਅਸੀਂ ਹੈਰਾਨ ਹੋ ਗਏ, ਹੈਰਾਨ ਹੋ ਗਏ, ਤੇ ਮੇਰੇ ਨਬੀ ਫਰਮਾਉਂਦੇ ਸਾਹਿਬ ਹੈਰਾਨ ਨਾ ਹੋਵੋ, ਵਿਆਹੋ ਆਪਣੇ ਮਸਕੀਨੇ ਵੀ ਭਰ ਲਓ, ਆਪ ਵੀ ਪਾਣੀ ਪੀ ਲਓ, ਮੈਨੂੰ ਵੀ ਪਿਲਾ ਲਓ, ਆਪਣੇ ਜਾਨਵਰਾਂ ਨੂੰ ਵੀ ਪਿਲਾ ਲਓ, ਲਾਹੌਰੀਆ ਮੇਰੇ ਨਬੀ ਦਾ ਸ਼ਾਨ ਏਡਾ ਉੱਚਾ ਹੈ, ਮੇਰੇ ਨਬੀ ਦਾ ਹੱਥ ਲੱਗ ਜਾਏ, ਅੱਲਾਹ ਤਾਲਾ ਸੁੱਕੇ ਹੋਏ ਖੂਹਾਂ ਨੂੰ ਪਾਣੀ ਨਾਲ ਸ਼ਰਾਬੂਰ ਕਰ ਦਿੰਦੇ ਨੇ, ਇਤਨਾ ਬਰਕਤ ਨਾ ਤੇ ਮੇਰੇ ਨਬੀ ਦਾ ਏਡਾ ਐਵੇਂ ਨਾ ਕੀ ਰੱਖਿਆ ਕਰੇ, ਸ਼ਾਨ ਬਿਆਨ ਕਰਦੇ ਕੋਈ ਨੀ, ਅਜਮਤ ਬਿਆਨ ਨਹੀਂ ਕਰਦੇ, ਓਏ ਆ ਐਲੇ ਹਦੀਸਾਂ ਤੋਂ ਸੁਣ ਸਜਣਾ, ਜੇ ਗੱਲਾਂ ਸੁਣਨੀਆਂ ਮਦਨੀ ਪੀਰ ਦੀਆਂ, ਸਮਸਾਮ ਤੂੰ ਆ ਕੇ ਸੁਣ ਸਜਣਾ, ਜੇ ਗੱਲਾਂ ਸੁਣਨੀਆਂ ਮਦਨੀ ਪੀਰ ਦੀਆਂ, ਜਿਹਦੇ ਨਾਂ ਦੀਆਂ ਕਸਮਾਂ ਰੱਬ ਖਾਵੇ, ਜਿਹਦੀਆਂ ਉਂਗਲਾਂ ਚੰਨ ਨੂੰ ਉਂਗਲਾਂ ਚੋਂ ਨਿਕਲੀਆਂ ਪੰਜ ਨਹਿਰਾਂ, ਇਹ
मेरे पीर दिया मैदान जंग की तैयारी कर रहे मुशरिकीन मक्का अपना कमान सेट तकलीफ होएगी कितनी दर्द होएगी माशाल्लाह हर साल मरहबा हजरत गाली साहब की तकलीफ ले अल्लाह कितने उलमा अल्लाह सारे की आमद कबूल फरमाए तवज्जो करया जे गौर करया जे मुसलमान भाईओ नबी पाक अलैहि सलातो सलाम मेरे पाक पैगंबर अलैहि सलातो सलाम के सहाबी आ हजरत कतादा दी आंख दा डेला निकल आया है सहाबा ने कतादा हुन सिद्ध दे सडेले नु हुन खत्म होगी कहानी इने हुन दोबारा ठीक नहीं होना एदे विच नजर ते नहीं पैना दर्द बड़ी है तकलीफ बड़ी है पर नहीं यार नबी पाक नु दसिए अल्लाह दे नबी की ਫਰਮਾਉਂਦੇ ਨੇ ਕਬਰਾਂ ਨਹੀਂ ਟੈਨਸ਼ਨ ਨਾ ਲੈ ਅੱਲਾ ਅਕਬਰ ਮੇਰੇ ਨਬੀ ਨੇ ਉਹ ਖੂਨ ਨਾਲ ਭਰਿਆ ਹੋਇਆ ਡੇਲਾ ਆਪਣੇ ਹੱਥ ਅੰਦਰ ਪਕੜ ਲਿਆ ਪੀਰ ਜੀ ਮੇਰਾ ਨਬੀ ਏਡਾ ਰਹੀ ਤੂੰ ਕਰੀ ਨਬੀ ਏ ਇੱਥੇ ਮੈਂ ਵੇਖਿਆ ਉਹ ਪ੍ਰੋਫੈਸਰ ਡਾਕਟਰ 5-5 ਲੱਖ ਰੁਪਿਆ ਫੀਸ ਲੈਣ ਵਾਲੇ ਡਾਕਟਰ ਜਦੋਂ ਕੋਈ ਆਪਰੇਸ਼ਨ ਦਾ ਮਾਮਲਾ ਹੋਵੇ ਜਦੋਂ ਵੇਖਿਆ ਕੋਈ ਗਲਤ ਹੋਏਗੀ ਖੂਨ ਨਿਕਲੇਗਾ ਉਹ ਆਪਣੇ ਅਸਿਸਟੈਂਟ ਨੂੰ ਅੱਗੇ ਕਰਦੇ ਨੇ ਆਪਣੇ ਸ਼ਾਗਿਰਦਾਂ ਨੂੰ ਅੱਗੇ ਕਰਦੇ ਨੇ ਤੁਸੀਂ ਕਰੋ ਮੈਨੇ ਕਰਿਆ ਵਾਹ ਮੇਰਾ ਸੋਹਣਾ ਨਬੀ ਏ मैनू दस मंजर की डरदे डरदे हाथ खोलिए डरदे डरदे मैं अख का डेला तो निकल आया बनिया फरमांदे ने अख खोली सही बुखारी की तुम सुना नबी पाक ने फरमाया सहाबा एक बुरा पे नमी यहूदी आदमी है मेरी बड़ी मुखालफत करता है बड़े बकवास करता है मैं हुक्म देना जाओ उस मेरे दुश्मन को कत्ल कर छोड़ो हजरत अब्दुल्लाह बिन अतीक रज़ियल्लाहु तआला और जन सहाबा नबी पाक अलैहि सलाम दे वो चले गए मुकामे इजाद दे अल्लाह को अकबर अबू रफे यहूदी दे माल दे वल चले गए रात की तारीकी दे अंदर हजरत अब्दुल्लाह बिन अतीक रज़ियल्लाहु तआला इस बंदे दे अंदर ते मुहतरम महल अंदर दाखिल हो गए मैं तफसील में नहीं जाना गल इशारे नाल करनी है नबी पाक दा सहाबी रात दी तरीकी ते गया ओदे कमरे च दाखल होया उस बंदे नु कतल कर छड्या फरमांदे मेनू खुशी चढ़ गई मेनू चाह चढ़ गया मोमन बंदे दी ए निशानी है जदों नबी पाक अलैहि सलाम दा कोई फरमान मन लैंदा है ओदे दिल नु सुकून हो जांदा है इत्मीनान हो जांदा है मेरे नबी दी हदीस मेरे नबी दे फरमान ते अमल कर लैंदा है एते मिशन मेरे नबी दित्ता एते मनहज मेरे नबी जिम्मे लाया अल्लाह हु अकबर फरमांदे खुशी चढ़ गई मेनू मैं वापस आ मुबारक दुश्मन कतल कर अब्दुल्ला बड़ा वड्डा काम किया चलिए हुण मदीने जाके नबी पाक अलैहि सलाम नूं खुशखबरी सुनाने आ कुर्बान जावां सहाबा दीआं वफावां तों
सदके जावा सहाबा बिना दामा तू मेरे नबी दा यार कहंदा नहीं यार अजे नहीं जाना अब्दुल्ला क्यों नहीं जाना फरमांदे ने किते बाची ना के आए नबी पाक दा दुश्मन अल्लाहु अकबर अब्दुल्ला अगर बच गया ते की करेगा फरमांदे ने मैं फिर वापस जावांगा मैं मार के आना छड़ के नहीं जाना नबी पाक दा दुश्मन मिशन मेरे नबी दीता है अल्लाहु अकबर आर्डर मेरे नबी दीता है वाह सहाबा लख टूटी पई है पर सहाबी नु फिकर किना है मेरे नबी दा दुश्मन बचना नहीं चाहिए हजरत ने मोहतरम अल्लाह ना करे किसी नाल तुहाडे विच ऐसा हादसा पेश आवे बात बाटियां टुट जांदियां ने तुसी जानदे हो कि टुट जाए किन्नी तकलीफ हुंदी है लख दी हड्डी टूटी पई है पर सहाबी कहंदा नहीं जाना दुश्मन हाला हमला भी कर सकदा है पता लग जाए जान दा फिकर नहीं मेरे नबी दे फरमान दा फिकर है असी बरादरी अगे करके हुजूर दे फरमान पीछे करने आ असी रिश्तेदार अगे करके नबी पाक दे फरमान पीछे करने आ असी सजना नु तरजीह दे के नबी पाक दे फरमान नु कंड करने आ कैसे नबी पाक दे यार ने अपनी जान दी परवाह नहीं अपनी तकलीफ दी परवाह नहीं नबी पाक दा दुश्मन नहीं बचना चाहिदा अजा दा वक्त होया मुनादी मकरन वाले मुनादी कीती लोगो रात अबु राफे नु किसे कतल कर दिता है सहाबा खुश होए और मदीना तैयबा आ गए आके मेरे नबी दे यार जी ने सुने हो मुबारक होवे सुने महबूबा असी तुहाडा दुश्मन मार आए साडे दुश्मन नु कतल कर आए मेरे नबी मुस्कुरा पे मेरे नबी ने चेहरे ते रौनक आईया मेरे नबी खुश हो गए अल्लाह अकबर ते हजरत अब्दुल्ला बिन नदी फरमांदे सुने हो एक मसला बन गया की मसला बनया अल्लाह दे नबी जी मेरी लत दी हड्डी टुट गई है ते तकलीफ बड़ी पी हुंदी है हाय पीरो वेंद दोवे मुर्शदो वेंद दोवे मेरे नबी फरमांदे ने फिर कड़ी गल है अज मेरे सामने अपनी लत बिछा लंबी कर हुण इंशाल्लाह ठीक हो जाएगी वाह सुनया मबू बस सदके जाइए इत्थे ते चोरी साहब ने मुंडे नु करा मुंडा गल सुन की चोरी की फलाना बंदा मार दे ओ बजा के ओने बंदा मारता चोरी ही बंदा मारता है ना उन पाजा कश्मीर वाले पासे पुलिस आ पैण वाली है चोरी जी तुसी नहीं किया सी तुहाडे कहन ते बंदा ते होना मैं पाजा ना ओए नहीं नहीं भाई हालात बड़े खराब ने तू निकल जा दो चार साल की गल है चोरी जी मेरे बच्चे मेरी बीवी मेरे मामलात ते मैं ओ मैं संभालना ना तेरे ओ ना भाई जान किसी दे पीछे जाके के बंदा नहीं मारना एक मुसलमान दा कातिल पूरी इंसानियत दा कातिल है किसी दे पीछे लग के बंदे ये बड़े गंदे लोग नहीं जिन्हां दे पीछे लग के बंदे मारदे हो ये बड़े बेगैरत लोग ने तुहानूं कनाण के तुसी जिंदगियां मसरूरियां च कट छड्डोगे पिछू तुहाडा माल भी लुट लैणगे तुहाडियां इज्जतां भी लुट लैणगे नहीं लगना किसी दे पीछे ऐ मेरा पीर मेरा मुर्शद फरमाया कलाया सी आ मेरे सामने लत बिछा हजरत अब्दुल्ला बिन अतीक रजी अल्लाह तआला ने लत लंबी कीती ते मेरे जरी माका ने अपने मुबारक हाथ नाल अपना खुराजा लुहा बनाया ऐ हजरत अब्दुल्ला बिन अतीक की टूटी हड्डी दे नबी पाक अलैहि सलाम ने अन करके जरा टूटी हड्डी दे ऐ नबी पाक अपना मुबारक हाथ फेरिया बरकत हाथ फेरिया रहमत वाला हाथ फेरिया आका फरमांदे ने अब्दुल्ला जरा हुण खड़ा हो जा ते खड़ा होके ਮੈਨੂੰ ਦੱਸ ਮੰਜ਼ਰ ਕੀ ਹੈ ਹਜ਼ਰਤ ਅਬਦੁੱਲਾ ਬਿਨ ਅਤੀਕ ਰਜ਼ੀ ਅੱਲਾਹ ਤਾਲਾ ਖੜੇ ਹੋਏ ਪਰ ਮੈਂ ਚੱਲ ਕੇ ਵਗਾ ਸਨਹਾ ਕੀ ਕੈਫੀਅਤ ਹੈ ਮੈਂ ਆਨਾ ਮੇਰੇ ਅਬਦੁੱਲਾ ਕਿੰਨੇ ਹੋਣੇ ਸੋਹਣੇ ਹੋ ਤੁਹਾਡਾ ਬਾਬਰਕਤ ਹੱਥ ਲੱਗ ਜਾਣ ਦੀ ਦੇਰੇ ਮੈਨੂੰ ਉਂਝੀ ਭੁੱਲ ਗਿਆ ਲੱਤ ਸੱਜੀ ਟੁੱਟੀ ਸੀ ਅੱਖ ਵੀ ਟੁੱਟੀ ਸੀ ਬਮਾਰ ਮੈਂਦਾ टूटी हड्डी हड्डी लगे हड्डी जुड़ जाती है लुआब हजरत सिद्दीक अकबर दी लंबी अड़ी ते लगे जहर मुक जाता है ये लुआब हजरत अली उल मुंतजा रजी अल्लाह तआला अखां ते लगे दर्द खत्म हो जाता है ते यही मेरे नबी दा लुहाब हजरत काबा रजी अल्लाह तआला दी हांडी विच पै जाए ना ना रोटियां मुकदियां ने ना गोटियां मुकदियां ने ये लुहाब बड़ा कीमती है ओए लब लगिया पीना मुकियां ने लब लगिया पीड़ा मुकिया ने जोड़ गईया हड्डिया टूटिया ने भुखा मुक गईया ने लश्की दी
ਦੀਆਂ ਵਾਸ਼ਾਨਾ ਬਦਰੇ ਮੁਨੀਰ ਦੀਆਂ ਵਾਸ਼ਾਨਾ ਬਦਰੇ ਮੁਨੀਰ ਦੀਆਂ ਗੱਲ ਸੁਣਨ ਵਾਲੀ ਜੇ ਆਇਆ ਦੀ ਜੁੱਤੀ ਉੱਤੋਂ ਮੈਂ ਪਗਵਾਰਾ ਆਇਆ ਦੀ ਜੁੱਤੀ ਉੱਤੋਂ ਮੈਂ ਪਗਵਾਰ ਐਵੇਂ ਨਾ ਆਖਿਆ ਕਰਨਾ ਲੋਰੀਓ ਸਾਡੇ ਕੋਲ ਤੇ ਹੋਰ ਹੈ ਹੀ ਕੋਈ ਸਾਡੇ ਕੋਲ ਤੇ ਹਸਤੀ ਆਇਓਤੀ ਜੁੱਤੀ ਉੱਤੋਂ ਮੈਂ ਪਗਵਾਰਾ ਮਈਓਤੀ ਜੁੱਤੀ ਜੁੱਤੀ ਉੱਤੋਂ ਮੈਂ ਪਗਵਾਰਾ ਕੱਲਾ ਪਗ ਕੱਲੀ ਪਗ ਨਹੀਂ ਹੋਏ ਸਾਰਾ ਜਗਵਾਰਾ ਕੱਲੀ ਪਗ ਨਹੀਂ ਹੋਏ ਸਾਰਾ ਜਗਵਾਰਾ ਬਦਰੇ ਮੁਨੀਰ ਦੀਆਂ ਹੱਥ ਮੁਬਾਰਕ ਬੜੇ ਬਾਬਰਕਤ ਵਾਲੇ ਜਦੋਂ ਇੱਕ ਅਜੀਬ ਤੁਹਾਨੂੰ ਹੋਰ ਸੁਣਾਵਾਂ ਤੇ ਗੱਲ ਖਤਮ ਕਰ ਦੇਵਾਂ ਉਲਾਮਾ ਬੜੀ ਕਸਰਤ ਦੇ ਨਾਲ ਬੈਠੇ ਨੇ ਤਵੱਜੋ ਕਰਿਆ ਜੇ ਗੌਰ ਕਰਿਆ ਜੇ ਹਜ਼ਰਤ ਦੇ ਮਹਤਰਮ ਇੱਕ ਦਿਨ ਨਬੀ ਪਾਕ ਅਲੈਹਿ ਸਲਾਤੁ ਸਲਾਮ ਨਾ ਮੈਂ ਜੇ ਮੱਕਾ ਮਦੀਨਾ ਤੈਯਬਾ ਦੇ ਵਿੱਚੋਂ ਚਾਂਦੀ ਯਾਰ ਨਾਲ ਬਾਹਰ ਨੂੰ ਆ ਰਹੇ ਨੇ ਮਦੀਨੇ ਤੋਂ ਬਾਹਰ ਆ ਰਹੇ ਨੇ ਇੱਕ ਔਰਤ ਇਹਦੇ ਖਾਨਦਾਨ ਦੇ ਕੁਝ ਲੋਕ ਇਹ ਕਰਕੇ ਆ ਰਹੇ ਨੇ ਅੱਲਾਹੁ ਅਕਬਰ ਮਦੀਨੇ ਦੇ ਵੱਲ ਇਸ ਔਰਤ ਨੇ ਆਪਣਾ ਇੱਕ ਬੱਚਾ ਪਕੜਿਆ ਆਪਣੇ ਆਪ ਦੇ ਅੰਦਰ ਤੇ ਨਬੀ ਪਾਕ ਨਾਲ ਮੁਲਾਕਾਤ ਹੋਈ ਅੱਲਾਹ ਦੇ ਨਬੀ ਮੈਂ ਤੁਹਾਡੇ ਵੱਲ ਆਉਂਦੀ ਪਈ ਸੀ ਪਰ ਮੈਂ ਕੀ ਗੱਲ ਏ ਅੱਲਾਹ ਦੇ ਨਬੀ ਬੜੀ ਦੁਖੀ ਔਰਤਾਂ ਬੜੀ ਪਰੇਸ਼ਾਨ ਔਰਤਾਂ ਬੀਬੀ ਕਿਹਨੂੰ ਕੀ ਮਸਲਾ ਬਣਿਆ ਅੱਲਾਹ ਦੇ ਨਬੀ ਜੀ ਇਹ ਮੇਰਾ ਬੱਚਾ ਬਿਲਕੁਲ ਨਾ ਉਮਰ ਥੋੜੀ ਜਿਹੀ ਏ ਛੋਟਾ ਜਿਹਾ ਵੇ ਮਗਰ ਇਹਦੇ ਚਿਹਰੇ ਤੇ ਦਾਗ ਇਹਦਾ ਬਣਿਆ ਇੰਜ ਲੱਗਦਾ ਜਿਵੇਂ ਬੱਚਾ ਬੁੱਢਾ ਹੋ ਗਿਆ ਉਮਰ ਰਸੀਦਾ ਹੋ ਗਿਆ ਤੇ ਮੈਂ ਬੜੀ ਪਰੇਸ਼ਾਨ ਹੋਈ ਦੀ ਵਜ੍ਹਾ ਕਰਕੇ ਸੋਹਣੇ ਹੋ ਲੋਕ ਗੱਲਾਂ ਬੜੀਆਂ ਕਰਦੇ ਨੇ ਲੋਕ ਮਜ਼ਾਕ ਬੜੇ ਉਡਾਉਂਦੇ ਨੇ ਜਾਣਨਾ ਹੀ ਜਦੋਂ ਕਿਸੇ ਮਾਂ ਦੇ ਪੁੱਤਰ ਦਾ ਮਜ਼ਾਕ ਉਡਾਇਆ ਜਾਵੇ ਤੇ ਮਾਂ ਦੇ ਕਲੇਜੇ ਨੂੰ ਰੋਗ ਪੈ ਜਾਂਦਾ ਹੈ ਕਿਸੇ ਬਾਪ ਦੇ ਸਾਹਮਣੇ ਉਹਦੇ ਬੇਟੇ ਦੀ ਤੋਹੀਨ ਕੀਤੀ ਜਾਵੇ ਬਾਪ ਦਾ ਕਲੇਜਾ ਫਟ ਜਾਂਦਾ ਹੈ ਅੱਲਾਹੁ ਅਕਬਰ ਵੀਰ ਜੀ ਕਿਸੇ ਦਾ ਮਜ਼ਾਕ ਨਾ ਉਡਾਇਆ ਕਰ ਕਿਸੇ ਨੂੰ ਤਾਨਾ ਨਾ ਮਾਰਿਆ ਕਰ ਅੱਲਾਹ ਤਾਲਾ ਤੈਨੂੰ ਅਗਰ ਸੋਹਣਾ ਬਣਾਇਆ ਹੈ ਤੇ ਤਕੱਬਰ ਨਾ ਕਰਿਆ ਕਰ ਕਿਸੇ ਦੀ ਅੱਖ ਥੋੜੀ ਜਿਹੀ ਢੇਡੀ ਏ ਉਹਨੂੰ ਕਾਣਾ ਕਹਿਣ ਲੱਗ ਪੈਣਾ ਹੈ ਦੱਤ ਥੋੜੀ ਜਿਹੀ ਮਜ਼ਦੂਰ ਏ ਲੰਗੜਾ ਕਹਿਣ ਲੱਗ ਪੈਣਾ ਹੈ ਦੱਤ ਛੋਟਾ ਨੂੰ ਕੋਟੂ ਕਹਿਣ ਲੱਗ ਪੈਣਾ ਨਾ ਅੱਲਾਹ ਦੇ ਬੰਦਿਆ ਮਜ਼ਾਕ ਨਾ ਬਣਾਇਆ ਕਰ ਕਿਸੇ ਨੂੰ ਤਾਨਾ ਤਸ਼ੀਰ ਨਾ ਦਿਆ ਕਰ ਅੱਲਾਹੁ ਅਕਬਰ ਮੈਂ ਬੜੇ ਬੜੇ ਸੋਹਣੇ ਵੇਖੇ ਨੇ ਦੁਨੀਆ ਪੈਂਦੀ ਨਹੀਂ ਸੀ ਤੱਕਦੀ ਇੱਕ ਹਾਦਸੇ ਦਾ ਸ਼ਿਕਾਰ ਹੋਇਆ ਅੱਜ ਵੇਖਣ ਨੂੰ ਕਿਸੇ ਦਾ ਦਿਲ ਹੀ ਨਹੀਂ ਕਰਦਾ ਨਾ ਲਖੋਰੀਆ ਪਤਾ ਕੋਈ ਨਹੀਂ ਦਿਨ ਬਦਲਣ ਦਾ ਐਵੇਂ ਤਾਨੇ ਨਹੀਂ ਮਾਰਨੇ ਵਾਲਦੈਨ ਨੂੰ ਬੜੇ ਚੁੱਭਦੇ ਲਈ ਤਾਨੇ ਕਿਸੇ ਦੇ ਬੇਟੇ ਦਾ ਮਜ਼ਾਕ ਨਾ ਉਡਾ ਓਏ ਪੁੱਤਰ ਭਾਵੇਂ ਜ਼ਮਾਨੇ ਤੂੰ ਗੰਦਾ ਹੋਵੇ ਤੇ ਮਾਂ ਪਿਆਂ ਦੀ ਇਹ ਮੇਰਾ ਸਾਰਿਆਂ ਤੋਂ ਚੰਗਾ ਏ ਭਾਵੇਂ ਕਾਲਾ ਕਲੋ ਜਾਵੇ ਮਾਂ ਦੀ ਮੇਰਾ ਪੁੱਤਰ ਚੰਨ ਤੂੰ ਵੀ ਸੋਹਣਾ ਏ ਮਾਂ ਦਾ ਕਲੇਜਾ ਫਟਦਾ ਜੀ ਉਹਦੇ ਬੇਟੇ ਦਾ ਮਜ਼ਾਕ ਬਣਾਇਆ ਜਾਏ ਨਾਲੇ ਯਾਰ ਕਿਉਂ ਇੰਨੀਆਂ ਗੱਲਾਂ ਕਰਨਾ ਹੈ ਕਿਆ ਤੇਰਾ ਖਿਆਲ ਏ ਤੂੰ ਮੇਰੇ ਰੱਬ ਦੀ ਤਸਲੀਕ ਤੇ ਇਤਰਾਜ਼ ਪਿਆ ਕਰਨਾ ਏ ਤੈਨੂੰ ਪਤਾ ਨਹੀਂ ਉਹਨੂੰ ਬਣਾਇਆ ਕਿਹੜੀ ਜ਼ਾਤ ਨੇ ਵੇ ਅੱਲਾ ਤਾਲ ਨੇ ਬਣਾਇਆ ਭੇਜਣਾ ਯਾਰ ਹੋ ਸਕਦਾ ਤੇਰੇ ਤੂੰ ਜ਼ਿਆਦਾ ਅੱਲਾ ਦੇ ਹਾਂ ਮਹਬੂਬ ਹੋਵੇ ਤੇਰੇ ਤੂੰ ਜ਼ਿਆਦਾ ਅੱਲਾ ਦੇ ਹਾਂ ਪਿਆਰ ਜਹਾਨ ਵਰ ਵੀ ਤੇ ਅੱਲਾ ਨੇ ਬਣਾਏ ਨੇ ਇਹ ਜਨਾਬ ਦਰਿੰਦੇ ਚਰਿੰਦੇ ਵੀ ਤੇ ਅੱਲਾ ਨੇ ਬਣਾਏ ਨੇ ਮਗਰ ਵੇਖ ਤੇ ਸਹੀ ਅੱਲਾ ਨੇ ਉਹਨੂੰ ਕੀ ਬਣਾਇਆ ਲਕਦ ਖਲਕਨਾ ਲਿਨਸਾਨ ਫੀ ਅਹਸਨ ਤਕਵੀਮ ਅੱਲਾ ਨੇ ਉਹਨੂੰ ਇਨਸਾਨ ਬਣਾਇਆ ਸਾਰੀਆਂ ਮਖਲੂਕਾਂ ਦਾ ਸਰਦਾਰ ਬਣਾਇਆ ਬਾਕੀ ਮੰਦੀ ਅੱਲਾ ਦੀ ਏ ਅੱਲਾ ਤਾਲਾ ਕਿਸੇ ਨੂੰ ਦੇ ਕੇ ਅਜ਼ਮਾਵੇ ਕਿਸੇ ਕੋਲੋਂ ਲੈ ਕੇ ਅਜ਼ਮਾਵੇ ਮਜ਼ਾਕ ਨਹੀਂ ਬਣਾਉਣਾ ਕਿਸੇ ਦਾ ਮਜ਼ਾਕ ਇਹ ਜਿਹੜੇ ਤੁਹਾਡੀ ਜ਼ਬਾਨ ਦੇ ਨਿਸ਼ਤਰ ਨੇ ਇਹ ਤੀਰ ਨਾਲ ਵੀ ਬਹੁਤੇ ਜ਼ਖਮ ਦਿੰਦੇ ਜੇ ਇਹ ਤੁਹਾਡੀ ਜ਼ਬਾਨ ਦੀਆਂ ਛੁਰੀਆਂ ਜਿਹੜੀਆਂ ਨੇ ਇਹ ਤਲਵਾਰਾਂ ਨਾਲ ਵੀ ਬਹੁਤੇ ਗਹਿਰੇ ਜ਼ਖਮ ਦਿੰਦੀਆਂ ਨੇ ਮਜ਼ਾਕ ਨਹੀਂ ਉਡਾਉਣਾ ਸੱਯਦਾ ਅੰਮੀ ਆਇਸ਼ਾ ਸਿਦੀਕਾ ਰਜ਼ੀ ਅੱਲਾਹੁ ਤਾਲਾ ਅਨਹਾ ਨੇ ਕੀ ਕਿਹਾ ਸੀ ਗੁੱਸੇ ਅੰਦਰ ਆ ਕੇ ਆਪਣੀ ਇੱਕ ਸੌਕਣ ਨੂੰ ਕਿਹਾ ਸੀ ਤੂੰ ਤੇ ਛੋਟੇ ਕਰ ਰਹੀ ਨਬੀ ਪਾਕ ਨੇ ਕੀ ਫਰਮਾਇਆ ਸੀ ਆਪ ਨੇ ਫਰਮਾਇਆ ਆਇਸ਼ਾ ਇੰਨਾ ਕੌੜਾ ਜੁਮਲਾ ਬੋਲੇ ਗਈ ਸਮੁੰਦਰ ਛੱਡ ਦਿੱਤਾ ਜਾਏ ਸਮੁੰਦਰ ਦਾ ਪਾਣੀ ਕੌੜਾ ਹੋ ਗਿਆ
ਅਸੀਂ ਸੋਚਦੇ ਹੀ ਨਹੀਂ ਤੂੰ ਖਾਣਾ ਹੈ, ਤੂੰ ਅੰਨਾ ਹੈ, ਤੂੰ ਲੰਗੜਾ ਹੈ, ਤੂੰ ਰੁੱਲਾ ਹੈ। ਨਹੀਂ ਮੇਰੇ ਭਾਈ, ਮਜ਼ਾਕ ਨਹੀਂ ਉਡਾਣਾ, ਮਜ਼ਾਕ ਨਹੀਂ ਉਡਾਣਾ। ਮਾਂ ਪਰੇਸ਼ਾਨ ਹੈ, ਅੱਲਾ ਦੇ ਨਬੀ ਮੈਂ ਦੁਖੀ ਔਰਤਾਂ ਕੁਰਬਾਨ ਜਾਵਾਂ ਦੇ ਮੇਰੇ ਨਬੀ ਤੇ ਆਈ ਦੁਖੀਆਂ ਦੇ ਦੁੱਖ ਵੰਡਾਉਣ ਵਾਸਤੇ, ਮੇਰੇ ਨਬੀ ਤੇ ਆਈ ਦੁਖੀਆਂ ਦੇ ਜਨਾਬ ਦੁੱਖ ਵੰਡਣ ਵਾਸਤੇ। ਓਏ ਸੋਹਣਾ ਜੱਗ ਤੇ ਸ਼ਾਹ ਮਾਇਆ, ਉੱਚੀ ਕਵੋ, ਬੜਾ ਸੋਹਣਾ ਕਲਾਮ ਸੁਣਾਉਣ ਲੱਗਾ ਹੈ। ਕਲਾਮ ਤੁਹਾਨੂੰ ਇੰਨਾ ਸਾਲ ਉਹਨੇ ਬੋਲਣਾ, ਰਬਾਨੀ ਸਾਹਿਬ ਇਨਸ਼ਾਅੱਲਾ ਬੋਲਣਾ। ਓਏ ਸੋਹਣਾ ਜੱਗ ਤੇ ਸ਼ਾਹ ਮਾਇਆ, ਵੰਡਣ ਦੁਖੀਆਂ ਦੇ ਗਮ ਮਾਇਆ, ਵੰਡਣ ਚੁੰਮਣ ਜਿਬਰੀਲ ਕਦਮ ਮਾਇਆ, ਕੋਈ ਅਬਦੁੱਲਾ ਦਾ ਚੈਨ ਚੁੰਮੇ, ਕੋਈ ਜ਼ੁਲਫ ਚੁੰਮੇ, ਕੋਈ ਨੈਣ ਚੁੰਮੇ, ਕੋਈ ਜ਼ੁਲਫ ਚੁੰਮੇ, ਕੋਈ ਨੈਣ ਚੁੰਮੇ, ਚੁੰਮਣ ਜਿਬਰੀਲ ਕਦਮ ਮਾਇਆ, ਚੁੰਮਣ ਜਿਬਰੀਲ ਕਦਮ ਮਾਇਆ, ਵੰਡਣ ਦੁਖੀਆਂ ਦੇ ਗਮ ਮਾਇਆ। ਇਹ ਜਿਹੜਾ ਜੁਮਲਾ ਪੜਨ ਲੱਗਾ, ਇਹਦੇ ਤੇ ਮੇਰੀਆਂ ਮਾਵਾਂ ਭੈਣਾਂ ਖੁਸੂਸੀ ਤਵੱਜੋ ਕਰਨੀ ਹੈ। ਬਿਨ ਮਰਿਆ ਕਬੇਰੀ ਪੈਂਦੀਆਂ ਸੀ, ਆਕਾ ਆਏ ਬੇਟੀਆਂ ਕਹਿੰਦੀਆਂ ਸੀ, ਬਿਨ ਮਰਿਆ ਕਬੇਰੀ ਪੈਂਦੀਆਂ ਸੀ, ਆਕਾ ਆਏ ਬੇਟੀਆਂ ਕਹਿੰਦੀਆਂ ਸੀ, ਆਕਾ ਆਏ ਬੇਟੀਆਂ ਕਹਿੰਦੀਆਂ ਸੀ, ਕੀ ਕਹਿੰਦੀਆਂ ਸੀ, ਤੇਰਾ ਆਵਣਾ ਸਾਡੇ ਕੰਮ ਆਇਆ, ਤੇਰਾ ਆਵਣਾ ਸਾਡੇ ਕੰਮ ਆਇਆ, ਵੰਡਣ ਦੁਖੀਆਂ ਦੇ ਗਮ ਆਇਆ। ਕੌਣ ਹੈ? ਸ਼ਾਨ ਮੁਸਤਫਾ ਸੱਲੱਲਾਹੁ ਅਲੈਹਿ ਵਸੱਲਮ ਕਾਨਫਰੰਸ ਜਾਣ ਵਾਲਿਓ, ਵੰਨੇ ਇਕਰਾਮੁਲ ਹਕ ਸਾਹਿਬ ਦੀ ਦਾਵਤ ਤੇ ਆਣ ਵਾਲੇ, ਅੱਲਾਹੁ ਅਕਬਰ ਜਨਾਬ ਹਾਜੀ ਖਾਲਸ ਸਾਹਿਬ ਦੀ ਦਾਵਤ ਤੇ ਆਣ ਵਾਲਿਓ, ਮਸਜਿਦ ਆਜ਼ਾਦ ਦੇ ਅੰਦਰ ਆਣ ਵਾਲਿਓ, ਗੱਲ ਸੁਣੇ ਜੇ ਕੌਣ ਹੈ? ਜਗ ਤੇ ਸਰਦਾਰ ਆਇਆ ਏ, ਜਿਹਦੀ ਕੁੱਲ ਕਾਇਨਾਤ ਰਿਆਇਆ ਏ, ਜਿਹਦੀ ਕੁੱਲ ਕਾਇਨਾਤ ਰਿਆਇਆ ਏ, ਕਿਵੇਂ ਰਿਆਇਆ ਏ? ਉਮਤ ਦਾ ਬਣ ਹਾਕਿਮ ਆਇਆ, ਉਮਤ ਦਾ ਬਣ ਹਾਕਿਮ ਆਇਆ, ਵੰਡਣ ਦੁਖੀਆਂ ਦੇ ਗਮ ਆਇਆ, ਵੰਡਣ ਦੁਖੀਆਂ ਦੇ ਗਮ ਆਇਆ। ਮਾਸ਼ਾਅੱਲਾ, ਸ਼ੇਰੇ ਪੰਜਾਬ ਵੀ ਆਇਆ, ਨਾਲ ਹੀ ਸ਼ੇਰੇ ਪੰਜਾਬ ਆ ਗਿਆ। ਤੁਹਾਡੀ ਨਜ਼ਰ ਜਗ ਤੇ ਸਰਦਾਰ ਆਇਆ ਏ, ਕਿਤੇ ਕੁੱਲ ਕਾਇਨਾਤ ਰਿਆਇਆ ਏ। ਦੂਜੀ ਵਾਰੀ ਸੁਣਾਉਣ ਦਾ ਫਾਇਦਾ ਹੋਇਆ, ਦੂਜੀ ਵਾਰੀ ਸੁਣਾਉਣ। ਜਗ ਤੇ ਸਰਦਾਰ ਆਇਆ ਏ, ਜਿਹਦੀ ਕੁੱਲ ਕਾਇਨਾਤ ਰਿਆਇਆ ਏ, ਔਰ ਜਿਹਦੀ ਕੁੱਲ ਕਾਇਨਾਤ ਰਿਆਇਆ ਏ, ਉਮਤ ਦਾ ਬਣ ਹਾਕਿਮ ਆਇਆ, ਉਮਤ ਦਾ ਬਣ ਹਾਕਿਮ ਆਇਆ,
ਵੰਡਣ ਦੁਖੀਆਂ ਦੇ ਗਮ ਆਇਆ। ਨਬੀ ਪਾਕ ਨੂੰ ਕਹਿੰਦੀ ਅੱਲਾ ਤੇ ਨਬੀ ਮੈਂ ਦੁਖੀ ਔਰਤ ਆ, ਇਹ ਮੇਰਾ ਛੋਟਾ ਜਿਹਾ ਬੱਚਾ ਹੈ ਚਿਹਰੇ ਤੇ ਦਾਗ ਬਣਿਆ ਹੋਇਆ, ਜੇ ਮੇਰੇ ਬੱਚੇ ਨੂੰ ਲੋਕ ਗੱਲਾਂ ਕਰਦੇ ਨੇ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਨਬੀ ਪਾਕ ਇਸਲਾਮ ਨੇ ਆਪਣਾ ਮੁਬਾਰਕ ਹੱਥ ਬਾਬਰ ਕੰਦਤ ਇਸ ਬੰਦੇ ਦੀ ਪਛਾਣੀ ਉੱਤੇ ਰੱਖਿਆ। ਆਕਾ ਨੇ ਦੁਆ ਕੀਤੀ ਨਾ, ਸਹਾਬਾ ਕਹਿੰਦੇ ਨੇ ਅਸੀਂ ਹੈਰਾਨ ਹੋ ਗਏ, ਵੇਖਦਿਆਂ ਇਸ ਬੱਚੇ ਦੇ ਚਿਹਰੇ ਦਾ ਦਾਗ ਸਾਰਾ ਖਤਮ ਹੋ ਗਿਆ ਤੇ ਬੱਚੇ ਦਾ ਚਿਹਰਾ ਰੋਸ਼ਨ ਹੋ ਗਿਆ। ਹਜ਼ਰਤ ਦੇ ਮੁਹਤਰਮ ਨਬੀ ਪਾਕ ਦੇ ਹੱਥ ਦੀ ਬਰਕਤ ਤੁਹਾਨੂੰ ਦੱਸਾਂ। ਆਮ ਬੰਦਾ ਜਦੋਂ ਜਵਾਨ ਹੋਵੇ ਸੋਹਣਾ ਸੁਨੱਖਾ, ਜਰਾਬ ਦੇ ਜਵਾਨੀ ਡਲੀ ਤੇ ਚਿਹਰੇ ਤੇ ਵੱਟ ਪੈਣ ਲੱਗ ਗਏ, ਉਸ ਟਣਨ ਲੱਗ ਗਿਆ। ਮਗਰ ਇਹ ਬੱਚਾ ਜਦੋਂ ਜਵਾਨ ਹੋਇਆ ਬੁਢਾਪੇ ਨੂੰ ਪਹੁੰਚਿਆ ਤਾਂ ਉਸ ਨੂੰ ਜੀ ਬਰਕਰਾਰ। ਲੋਕ ਕਹਿੰਦੇ ਯਾਰ ਆਮ ਜਵਾਨ ਨਹੀਂ, ਇਹ ਉਹ ਜਵਾਨ ਹੈ ਜਿਹਦੀ ਪਛਾਣੀ ਤੇ ਨਬੀ ਪਾਕ ਦਾ ਹੱਥ ਲੱਗਿਆ ਹੋਇਆ, ਇਹ ਤਾਂ ਉਸ ਨੇ ਹੀ ਰਵੇਗਾ। ਮੈਂ ਬਾਦ ਰਵਾਇਆ ਤੇ ਪੜਿਆ, ਲੋਕ ਆਪਣੇ ਬਿਮਾਰ ਬੱਚੇ ਉਸ ਦੇ ਕੋਲ ਲੈ ਕੇ ਆਉਂਦੇ, ਇਹ ਮੇਰੇ ਨਬੀ ਦਾ ਸਹਾਬੀ ਜੋ ਹੈ, ਇਹ ਨੇਕ ਬੰਦਾ ਜੋ ਹੈ, ਨਮਾਜ਼ੀ ਬੰਦਾ ਜੋ ਹੈ, ਕਹਿੰਦੇ ਅੱਲਾ ਦਿਆ ਬੰਦਿਆ ਨਬੀ ਪਾਕ ਨੇ ਦੁਆ ਕੀਤੀ, ਮੇਰੇ ਨਬੀ ਦਾ ਮੁਬਾਰਕ ਹੱਥ ਬਰਕਤਾਂ ਤੇਰੀ ਪਛਾਣੀ ਤੇ ਲੱਗਿਆ, ਸਾਡੇ ਬੱਚੇ ਨੂੰ ਦੁਆ ਦੇ ਅੱਲਾ ਇਹਨੂੰ ਵੀ ਖੈਰ ਕਰ ਦੇਵੇ। ਇਹ ਜਵਾਨ ਹਜ਼ਰਤ ਦੇ ਮਾਤਮ ਇੱਕ ਹੱਥ ਆਪਣੀ ਪਛਾਣੀ ਤੇ ਰੱਖਦਾ, ਇੱਕ ਹੱਥ ਇਸ ਬੱਚੇ ਦੀ ਪਛਾਣੀ ਤੇ ਰੱਖ ਕੇ ਦੁਆ ਕਰਦਾ, ਅੱਲਾ ਨਬੀ ਪਾਕ ਦੇ ਹੱਥ ਦੀ ਬਰਕਤ ਨਾਲ ਇਹਨਾਂ ਬੱਚਿਆਂ ਨੂੰ ਵੀ ਮਿਲਦਾ ਕਰਮਾ। ਮੇਰੇ ਨਬੀ ਦੇ ਹੱਥਾਂ ਦੀਆਂ ਬਰਕਤਾਂ ਅੱਲਾ ਕੋ ਅਕਬਰ ਗੱਲ ਹੋ ਗਈ ਹੈ, ਮੈਨੂੰ ਮੌਲਾ ਦਾ ਅਜਰਾ ਬਿਕਰਾ ਮੁਨਾਸਾ ਦਾ ਡਰ ਆਇਆ, ਮੈਂ ਪੂਰਾ ਤਰ੍ਹਾਂ ਤੇ ਗੱਲ ਮੁਕਾਵਾਂ। ਉਸਤਾਦ ਜੀ ਤਸ਼ਰੀਫ ਲੈ ਕਰਕੇ, ਓਏ ਸਭ ਨਾਮ ਪਿਆਰੇ ਨਬੀਆਂ ਦੇ ਸਭ ਨਾਮ ਪਿਆਰੇ ਨਬੀਆਂ ਦੇ ਹੈ, ਵੱਖਰਾ ਨਾਮ ਮੁਹੰਮਦ ਦਾ ਹੈ, ਵੱਖਰਾ ਨਾਮ ਮੁਹੰਮਦ ਦਾ। ਮੇਰਾ ਤੇਰਾ ਕੀਤਾ ਛੁਪਿਆ ਸੀ ਜੁਮਲੇ ਜੁੜ ਤਵਜੋ ਕਰਿਆ ਜੇ, ਅੱਲਾ ਦੇ ਬਾਦ ਜ਼ਮਾਨੇ ਵਿੱਚ ਹੈ ਚਰੀ ਚਾਇਆਮ ਮੁਹੰਮਦ ਦਾ। ਮਹਬੂਬ ਨੇ ਜਦ ਐਲਾਨ ਕੀਤਾ, ਸਿੱਦੀਕ ਨੇ ਸਭ ਕੁਰਬਾਨ ਕੀਤਾ, ਸਿੱਦੀਕ ਨੇ ਸਭ ਕੁਰਬਾਨ ਕੀਤਾ। ਵਾਰ ਕੇ ਤਨ ਦੀਆਂ ਲੀਰਾਂ ਵੀ, ਵਾਰ ਕੇ ਤਨ ਦੀਆਂ ਲੀਰਾਂ ਵੀ, ਕੀਤਾ ਖੂਬ ਇਕਰਾਮ ਮੁਹੰਮਦ ਦਾ। ਸਭ ਨਾਮ ਪਿਆਰੇ ਨਬੀਆਂ ਦੇ ਨਜ਼ਰ ਬੜੀ ਲੰਬੀ ਹੈ, ਇੱਕੋ ਜੁਮਲਾ ਸੁਣਾ ਕੇ ਇਜਾਜ਼ਤ ਜਾਣਾ ਹੈ। ਦੁਆਇਆ ਜੁਮਲਾ ਜੇ ਦੁਆਇਆ ਜੁਮਲਾ, ਇਹਦੇ ਤੇ ਤੁਸੀਂ ਆਮੀਨ ਕਹਿਣੀ, ਤੁਸੀਂ ਤਾਂ ਸਾਲ ਚਾਰ ਪੰਜ ਗੇੜੇ ਲਾਏ ਕਹਿੰਦੇ, ਹੁਣ ਸਾਡੀ ਵਾਰੀ, ਸਾਡੀ ਵਾਰੀ ਵੀ ਤੁਸੀਂ ਆਮੀਨ ਕਹਿਣੀ। ਇਹ ਹਸਰਤ ਪੂਰੀ ਕਰ ਮੌਲਾ, ਬੁਲਵਾ ਲੈ ਆਪਣੇ ਘਰ ਵਾਲਾ, ਆਪਣੇ ਘਰ ਮਾਲਾ। ਜਾ ਵੇਖੇ ਮਦਨੀ ਉਹ ਮੰਜ਼ਰ, ਜਾ ਵੇਖੇ ਹਕਾਨੀ ਉਹ ਮੰਜ਼ਰ, ਜਾ ਵੇਖੇ ਰਬਾਨੀ ਉਹ ਮੰਜ਼ਰ, ਜਾ ਵੇਖੇ ਅਸ਼ਰੀ ਉਹ ਮੰਜ਼ਰ, ਜਾ ਵੇਖੇ ਐ ਮਜਮਾ ਉਹ ਮੰਜ਼ਰ। ਕਿਤੇ ਹੈ ਆਰਾਮ ਮੁਹੰਮਦ ਦਾ, ਸਭ ਨਾਮ ਪਿਆਰੇ ਨਬੀਆਂ ਦੇ ਹੈ, ਵੱਖਰਾ ਨਾਮ ਮੁਹੰਮਦ ਦਾ। ਸੱਲੱਲਾਹੁ ਅਲੈਹਿ ਵਸੱਲਮ ਫਕੀਰਾਂ ਨਾਲ ਸਦਾ ਕਰ ਚਲੇ, ਸਦਾ ਖੁਸ਼ ਰਹੋ ਮੰਦਰਾਂ ਕਰ ਚਲੇ। ਖਿਤਾਬ ਫਰਮਾ ਰਹੇ ਥੇ